प्रीति हाँ जी इधर आ गल सुन। बैठा दसो मैनू ये गल दस, दो तीन दिन पहला तू गुरुद्वारे प्रसाद काला चढ़ाया और राजवीर दा जन्मदिन ही ना तो मैं हर साल ही चढ़ाउनी हाँ। चलो कोई गल नहीं, गुरुद्वारा साहब प्रसाद चढ़ाना बड़ी वधिया गल वा, हर बंदे दे मूंह च पैंदा वा, चंगी गल। पर एक तैनूं मैं गल दसां, जिहड़ा तुसीं ओह मुंडा रख्या ना तेरी मम्मी ने पालिया, वह बगाना नहीं बनता हुंदा कदी, अपना भरा अपना हुंदा। तुहाडी जे किस्मत च हुंदा ना ते रब तुहानूं दे दिंदा, ते तुसीं उहनूं हुण पालण डे जे ना, उहने मिलना मुलना नहीं हुंदा किसे ने, वो सारे लालच हुंदे जमीन दे। ते तैनूं चंगी तरह पता भी जिन्नी तुहाडी जमीन वा ना वह सारी तेरी आ हुण, ते कल नूं वो कवे भी सारी मेरी आ। मैनू ये तो नहीं पता भी जमीन का लालच जा किदा, पर वो अहीं अपनी मासी दे कोलों मंग के लिया ही, अपनी झोली च पवाया ही, तो मासा के जिन्ना पालिया वा तुहानू भी पता वा भी मेरे इत्थे आउण पिछे मम्मी किन्ने कल्ले रह जाने ही, हुण उह दोवें जाने आ कट्ठे बहिंदे खलोंदे आ, कल्ले बंदे दा तां रात नूं सौणा भी माल हो जांदा वा, कल्ला बंदा कंधा ना गल्लां करे, चल दोवें जाने माँ पुत्त रोन चुन करदे रहिंदे आ, मम्मी का भी टाइम पास हो जाता तो मेरा भी ध्यान नहीं पिछे रहिंदा, नहीं तो मेरा तो ध्यान ही पिछे रहना ही। वो मैं वो गल नहीं कहिंदा भी दोवें क्यों रहिंदे आ इकट्ठे, चलो चंगा वा एक दूजे का साथ चाहिए वा, पुत बनाया वा तुसीं कोई गल नहीं, उन्होंने पाल दिता वा बड़ा वा जवान कर दिता वा, पर यह ना ना कल नूं होवे भी तेरी जमीन ते मुड़ के वो कहे भी मेरी मेरा कब्जा वा मैं वा। किदां दीआं गल्लां करन दे तुसीं, जदों अहीं उहनूं लै ही लिया तो जमीन ना देवांगे, बाकी वह मुंडा नहीं आ मेरा भरा वा, भरा बनाया वा, अहीं तो कदी सोचा ही नहीं कि अहीं मासी का पुत लिया वा। अजकल तो ढिडों जमे नहीं भरा बनते, वो तो फिर बगाना लिया वा। चलो बाकी तुहाडी मर्जी आ, मैं तैनूं समझाउणा ही समझाता वा, बाकी मेरी गल सुन ला। जदों साडा रिश्ता होण लगा सी ना तो मैं तो उत्थे करन च राजी नहीं सी, ना साडे घर करन च राजी सी, ताडा टुटा जिहा घर हुंदा सी, उत्थे बहिण नूं जगह नहीं हुंदी, नाले असीं पहले गया भी जिथे साला नहीं उत्थे विआह नहीं करना, पर विचोले ने सानू लालच दिता, हर बंदा लालच नूं फसदा, विचोला आ के कहिंदा कुड़ी बड़ी पढ़ी लिखी आ, कुड़ी बड़ी सिलाई कढ़ाई जाणदी आ, बाकी 7-8 किले आ उह वी तुहाडे ही आ, ठीक है। ते बाकी जे रही गल जमीन दी, मुंडा तुसीं पालता वा पढ़ाता वा सारा कुछ हो गया, मैं एक मरला जमीन नहीं जा देण देणी उत्थों, मेरी गल सुण ली ध्यान नाल कन्न खोल के, अपनी मम्मी नूं वी दस दी गल, जमीन देनी आ जिहड़ी गल समझाइए ਉਹ ਨਹੀਂ ਪੱਲੇ ਪੈਂਦੀ, ਭਰਾ ਵਾ ਭਰਾ ਆਪਣੇ ਨਹੀਂ ਬਣਦੇ ਇੱਥੇ। ਮੰਮਾ ਕੀ ਗੱਲ ਹੋਈ ਆ? ਕੁਛ ਨਹੀਂ ਆ, ਪਾਪਾ ਨੇ ਕਿਹਾ ਹੋਣਾ ਕੁਛ, ਦੱਸੋ ਕੀ ਗੱਲ ਹੋਈ ਆ? ਕੁਛ ਨਹੀਂ ਆਇਆ ਬਾਬਾ, ਪੱਠੇ ਪਾਇਆ ਪੱਠੇ ਮੈਂ ਪਾ ਆਇਆ ਵਾਂ, ਤੁਸੀਂ ਐਵੇਂ ਨਾ ਟੈਨਸ਼ਨ ਲਿਆ ਕਰੋ, ਤੁਹਾਨੂੰ ਪਤਾ ਤਾਂ ਹੈਗਾ ਪਾਪਾ ਦੇ ਸੁਭਾਅ ਦਾ, ਸਾਰੀ ਉਮਰ ਹੀ ਲੰਘ ਚੱਲੀ ਗੌਰਵ, ਬੰਦਾ ਆਪਣੀ ਲਾਈਫ 'ਚ ਕਦੀ ਤਾਂ ਚੇਂਜ ਹੁੰਦਾ, ਕਦੀ ਤਾਂ ਆਪਣੇ ਸੁਭਾਅ ਨੂੰ ਬਦਲਦਾ, ਇੱਕ ਰੁੱਖਾਪਣ ਜਿਹਾ ਕਦੀ ਕਦੀ ਧਿਆਨ ਲੱਗਦਾ ਵਾ ਕਿ ਜਿੱਦਾਂ ਮੇਰੇ ਨਾਲ ਉਹਨੂੰ ਮਾਸਾ ਮੋਹ ਤੇ ਨਹੀਂ ਆ। ਚਲੋ ਛੱਡੋ ਮੰਮੀ, ਮੈਂ ਵੀ ਤੁਹਾਨੂੰ ਇਹੋ ਕਹਿਣਾ ਆਇਆ ਸੀ ਕਿ ਸੰਡੇ ਆ दीदी आज किस दिन रात रह के जायो, रात इना रेह नहीं देना, चल सा दिन ही हो आने फिर पुछ लो ते आपां जा आईए। ਇਹ ਕੀ ਮਾਂ ਪੁੱਤ ਸਲਾਹਾਂ ਡਏ ਕਰਨ? ਚੱਲ ਫਿਰ ਮੈਂ ਬੀਜੀ ਨੂੰ ਪੁੱਛ ਲੈਂਦੀ ਹਾਂ ਅਤੇ ਤੂੰ ਜਿਹੜਾ ਕੋਈ ਕੰਮ ਕਰਨ ਵਾਲਾ ਕਰਦਾ ਤਾਂ ਤੇਰੇ ਨਾਨਕਿਆਂ ਤੋਂ ਹੋ ਹੀ ਆਉਂਦੇ ਹਾਂ। ਆਹੋ ਮੰਮੀ ਪੁੱਛ ਲਓ ਤੁਸੀਂ, ਆਪਾਂ ਜਾ ਆਈਏ। ਪਰ ਮੰਮੀ ਆਪਾਂ ਰਾਜਵੀਰ ਦੇ ਜਨਮਦਿਨ 'ਤੇ ਗਏ ਨਹੀਂ ਆ, ਤੇਰੇ ਵਾਸਤੇ ਕੀ ਗਿਫਟ ਲੈ ਕੇ ਜਾਵਾਂਗੇ? ਗੌਰਵ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਤੈਨੂੰ ਪਤਾ ਵੱਖਰੇ ਪੈਸੇ ਤਾਂ ਮੇਰੇ ਕੋਲ ਹੁੰਦੇ ਨਹੀਂ ਆ, ਜਿਹੜੇ ਥੋੜ੍ਹੇ ਬਹੁਤੇ ਮੰਮੀ ਦਿੰਦੇ ਆ
ਓਏ ਆਉਂਦੇ ਹੀ ਲੈ ਲੈਂਦੇ ਆ। ਫਿਰ ਮੰਮੀ ਇਦਾਂ ਕਰਦੇ ਆ, ਜਿਹੜੀ ਮੈਂ ਪਿਛਲੇ ਸਾਲ ਜੈਕਟ ਲਈ ਸੀ ਕਿਹੜੀ? ਉਹੀ ਸਿਆਲ ਵਾਲੀ ਜੀਨ ਦੀ, ਮੈਂ ਇੱਕ ਦੋ ਵਾਰ ਤੇ ਪਾਈ ਸੀ। ਓਦਾਂ ਵੀ ਰਾਜਵੀਰ ਮੇਰੇ ਕੱਪੜੇ ਪਾ ਹੀ ਲੈਂਦਾ ਵਾ, ਆਪਾਂ ਉਹ ਜੈਕਟ ਉਹਨੂੰ ਪੈਕ ਰੱਖ ਦੇ ਦਾਂਗੇ ਨਵੀਂ। ਤੇ ਮੰਮੀ ਜੈਕਟ ਆ, ਫਿਰ ਮੈਂ ਇੱਕ ਵਾਰੀ ਪਾਈ, ਫਿਰ ਵਿਆਹ ਤੇ ਜਦੋਂ ਪਾਈ ਸੀ ਬਸ। ਚੱਲ ਵੇਖ ਲੈ ਜੇ ਤਾਂ ਨਹੀਂ ਆਉਂਦੀ ਤੇ ਦੇ ਦੇ। ਇੱਥੇ ਪਈ ਆ, ਮੈਂ ਤੁਹਾਨੂੰ ਵਿਖਾਉਣਾ ਵਾ। ਮੈਨੂੰ ਅੱਛਾ ਤੇ ਮਾਂ ਰਾਣੀ ਪਿੰਡ ਜਾਣ ਦੀਆਂ ਸਲਾਹਾਂ ਡਈ ਕਰਨਾ ਨਹੀਂ? ਦੁਪਹਿਰ ਦਾ ਰੋਟੀ ਪਾਣੀ ਕਿੰਨੇ ਕਰਨਾ ਵਾ? ਇੱਕ ਇਹੋ ਜਿਹਾ ਗਿੱਲ ਗਲੋਲ ਜੀ, ਮੇਰਾ ਤੇ ਉਹ ਕੰਮ ਕਰਨ ਨੂੰ ਜੀ ਨਹੀਂ ਕਰਦਾ। ਪਰ ਆਰਡਰ ਤੇ ਬੀਜੀ ਦੇ ਹੀ ਚੱਲਣੇ ਆ, ਪਹਿਲਾਂ ਬੀਜੀ ਨੂੰ ਸਾਂਭਦੀ ਆ, ਉਹਦੇ ਨਾਲ ਗੱਲ ਕਰਕੇ ਵਹਿੰਦੀ ਆ। ਕੀ ਗੱਲ, ਸਿਰ ਬੰਨ ਲਿਆ ਵਾ? ਹਾਏ ਬੀਜੀ, ਅੱਜ ਤੇ ਮੇਰਾ ਸਿਰ ਪਾਟੀ ਜਾਣ ਡਿਆ ਵਾ ਬਹੁਤ ਜ਼ਿਆਦਾ ਹੀ, ਤੇ ਬੰਦਰ ਬੁਖਾਰ ਲੱਗਣ ਡਿਆ ਮੈਨੂੰ ਤੇ। ਉੱਥੇ ਤੇ ਕੰਮ ਵਾਲੀਆਂ ਰੱਖੀਆਂ ਵਾ, ਕੰਮ ਨਾ ਕਰਿਆ ਕਰ, ਰਹਿਤ ਕਰ ਘੜੀ। ਬੀਜੀ ਕੀ ਕਰਾਂ, ਜੇ ਮੈਂ ਲੰਮੇ ਪੈ ਗਈ ਤੇ ਫਿਰ ਸਾਰਿਆਂ ਗੱਲਾਂ ਕਰਨੀਆਂ ਵਾ। ਕੋਈ ਗੱਲਾਂ ਨਹੀਂ ਕਰਦਾ, ਬਹਾਨੇ ਮਾਰਦੀ ਆ, ਕੋਈ ਨਹੀਂ ਕਰਦਾ ਗੱਲਾਂ। ਤੈਨੂੰ 20 ਹਜ਼ਾਰ ਆਖਿਆ ਵੀ ਕੰਮ ਥੋੜਾ ਕਰਿਆ ਕਰ, ਉਹਨਾਂ ਨੇ ਰੱਖੀਆਂ ਕੰਮ ਵਾਲੀਆਂ ਤੋਂ ਨਹੀਂ ਹੁੰਦਾ, ਜਿੰਨਾ ਕੁ ਹੁੰਦਾ ਕਰ ਲਿਆ ਕਰ ਉਤਲਾ ਪੁਤਲਾ। ਤੂੰ ਕਿਹੜਾ ਪਿੰਡ ਕੰਮ ਕੀਤਾ ਸੀ, ਵੰਨ ਸਵਾਨੀਆਂ ਦੀ ਕੰਮ ਵਾਲੀਆਂ ਰੱਖੀਆਂ ਵਾ, ਤੇ ਤੂੰ ਏਦਾਂ ਕਰ, ਚਾਹ ਬਣਾ ਲੌਂਗ ਲਾਚੀਆਂ ਵਿੱਚ ਪਾ ਕੇ ਬਣਵਾ ਕੇ ਪੀ। ਉਹ ਬੀਜੀ ਰੈਸਟ ਕਰ। ਬੀਜੀ ਮੈਂ ਤਾਂ ਆਉਂਦੀ ਹਾਂ, ਅਗਲੀ ਆਖੂਗੀ ਸਾਂਝਾ ਘਰ ਆ ਤੇ ਰੀਸਾਂ ਕਰਦੀ ਆ। ਕੁਛ ਨਹੀਂ ਕਹਿੰਦੀ, ਆਪਣਾ ਸਰੀਰ ਵੇਖ, ਕੰਮ ਕਰਦੇ ਹੀ ਚੰਗੇ ਲੱਗੀਦਾ ਹੀ ਤੇ ਜੇ ਮੈਂ ਪੈ ਗਈ ਤੇ ਫਿਰ ਐਵੇਂ ਕਦੇ ਆਖੇ ਹੀ ਨਾ। ਲੱਗੀਦਾ ਤੇ ਚੰਗੇ ਹੀ ਆ, ਜਦੋਂ ਹੁਣ ਸਰੀਰ ਨਹੀਂ ਹੈਗਾ ਤੇ ਕੰਮ ਕਿੱਦਾਂ ਕਰਨਾ? ਲੰਮੇ ਪੈਰ ਮਾਰਨਾ, ਉਹ ਕਰਨ ਦੀ ਚਾਹ ਬਣਾ ਕੇ ਦਊਗੀ। ਚਲੋ ਠੀਕ ਆ ਬੀਜੀ, ਫਿਰ ਮੈਂ ਭਾਈ ਨਹੀਂ ਲੰਮੇ। ਹਾਏ ਵਾਹ ਨੀ ਦਵਿੰਦਰੇ, ਜਿੰਨਾ ਤੇਰ ਤੇਰੀਆਂ ਚਲਾਕੀਆਂ ਤੇਰੇ ਨਾਲ ਆ, ਤੂੰ ਨੀ ਮਾਰ ਖਾਂਦੀ। ਚੱਲ ਮਨਾ ਪੈ ਜਾ ਲੰਮੇ। ਬੀਜੀ ਮੈਂ ਸੋਚਣ ਡਈ ਸੀ ਵੀ ਅੱਜ ਪਿੰਡੋਂ ਹੀ ਆਉਂਦੀ, ਗੌਰਵ ਨੂੰ ਵੀ ਛੁੱਟੀ ਸੀ, ਉਹ ਵੀ ਕਿੰਨੇ ਦਿਨਾਂ ਦਾ ਕਹਿਣ ਡਿਆ, ਨਾਲੇ ਰਾਜਵੀਰ ਦੇ ਜਨਮ ਦਿਨ ਤੇ ਵੀ ਨਹੀਂ ਜਾਇਆ ਗਿਆ। ਮੈਂ ਤੈਨੂੰ ਦੱਸਾਂ, ਪੇਕੇ ਹੀ ਡੱਡੀਆਂ ਹੋਈਆਂ ਹੀ ਓ, ਕਾਹਲੀ ਇੱਕ ਬਿਮਾਰ ਪਈ ਆ, ਇੱਕ ਪੇਕਿਆਂ ਤੁਰ ਪਈ ਆ, ਤੁਸੀਂ ਤਾਂ ਬੱਧੀਆਂ ਮੀਟੀਆਂ। ਬਿਮਾਰ ਪਈ ਕੀ? ਆਹੋ ਬਸ ਸਵੇਰ ਦੀ ਤੜਫਣ ਡਈ ਸਿਰ ਪੀਣਾ। ਪਰ ਮੈਨੂੰ ਤਾਂ ਦੱਸਿਆ ਨਹੀਂ ਉਹਨੇ। ਤੈਨੂੰ ਕਾਹਲੀ ਆ ਪੇਕਿਆਂ ਦੀ? ਅੱਗੇ ਨੀ ਪੇਕੇ ਗਈ ਤੂੰ ਕਦੀ? ਉੱਠੇ ਦੇ ਪੇਕੇ, ਉੱਠੀਆਂ ਦੇ ਪੇਕੇ, ਇਹ ਜਿਹੜੀਆਂ ਪੇਕੇ ਭਰੀਆਂ ਹੀ ਉਹ ਸਹੁਰਿਆਂ ਕਰ ਰਹੀਦਾ ਹੁੰਦਾ ਵਾ। ਉਹਨੇ ਢੋਲ ਵਜਾਉਣੇ ਵੀ ਮੈਂ ਬਿਮਾਰ ਵਾਂ, ਜਾ ਕੇ ਪਤਾ ਲੈ ਦੇਣਾ, ਉਹਨੂੰ ਚਾਹ ਪਾਣੀ ਬਣਾ ਕੇ ਦੇ ਵੇ, ਲਓ ਮਗਾ ਜ਼ਰੂਰ ਪਾ ਲਈ। ਅਗਲੀ ਧੜਫਣ ਡਈ ਤੇ ਉਹਨੂੰ ਪੇਕਿਆਂ ਦੀ ਪਈ ਆ। ਮੰਮੀ ਕੀ ਗੱਲ ਹੋਈ ਸੀ, ਦਾਦੀ ਜੀ ਕੋਈ ਨਾ ਰੌਲਾ ਪਾਉਣ ਡੇ ਸੀ? ਉਹ ਤਾਂ ਗਰਮੀ ਬੜੇ ਆ, ਕਹਿੰਦੇ ਦਵਿੰਦਰ ਠੀਕ ਨਹੀਂ ਆ, ਤੈਨੂੰ ਵਾਂਢੇ ਦੀ ਪਈ ਆ। ਜਦੋਂ ਦਵਿੰਦਰ ਜਾਂਦੀ ਆ ਚੁੱਪ ਕਰਕੇ ਚੱਲ ਜਾਂਦੀ ਆ, ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਨਾ ਬੀਜੀ ਦਾ ਇਹੋ ਹੀ ਹਾਲ ਹੁੰਦਾ ਵਾ। ਚਲੋ ਕੋਈ ਗੱਲ ਨਹੀਂ ਮੰਮੀ, ਦਾਦੀ ਸੁਭਾਅ ਤੁਹਾਨੂੰ ਪਤਾ ਹੀ ਆ, ਪਰ ਮੇਰਾ ਬੜਾ ਜੀ ਕਰਨ ਡਿਆ ਸੀ ਨਾ ਮਿਲਣ ਲਈ। ਤੇਰਾ ਜੀ ਕਰਨ ਡਿਆ ਤੇ ਮੈਨੂੰ ਕਿੰਨੇ ਦਿਨ ਹੋਏ ਕਹਿਣ ਡਈ ਪਿੰਡ ਜਾਣਾ ਪਿੰਡ ਜਾਣਾ, ਜੇ ਇਹਨਾਂ ਨੂੰ ਕਹਿੰਦੀ ਆ
ਇਹ ਨਹੀਂ ਕੰਨ ਕਰਦੇ। ਉਹ ਮੰਮੀ ਕਿੰਨਾ ਚਿਰ ਤੁਸੀਂ ਇੱਦਾਂ ਰਹਿਣਾ ਵਾ, ਚਾਚੀ ਵੱਲ ਵੇਖੋ ਹਾਂ ਰਹਿੰਦੀ ਕਿ ਨਹੀਂ ਪੂਰੇ ਰੋਬ ਨਾਲ, ਜਦੋਂ ਜਾਣਾ ਹੁੰਦਾ ਦੱਸ ਕੇ ਜਾਂਦੀ, ਅਗਲੀ ਪੁੱਛ ਕੇ ਨਹੀਂ ਜਾਂਦੀ। ਤੁਸੀਂ ਕਿੰਨਾ ਚਿਰ ਇੱਦਾਂ ਰਹੀ ਜਾਣਾ ਵਾ ਥੱਲੇ ਲੱਗ ਲੱਗ ਕੇ, ਕਦੀ ਗਾਂਹ ਹੋ ਕੇ ਬੋਲਿਆ ਕਰੋ, ਕਿੰਨਾ ਚਿਰ ਹੋ ਗਿਆ ਸਾਨੂੰ ਉੱਥੇ ਗਿਆ ਨੂੰ। ਗੱਲ ਤਾਂ ਤੇਰੀ ਗੌਰਵ ਠੀਕ ਆ, ਪਰ ਲੜ ਕੇ ਗਏ ਤੇ ਕੀ ਗਏ, ਆਖੀ ਦਾ ਸੱਸ ਮਾਂ ਵਾ, ਸਹਿਮਤੀ ਨਾਲ ਹੀ ਭੇਜੇ ਤੇ ਫਿਰ ਹੀ ਚੰਗਾ ਲੱਗਦਾ ਵਾ, ਇੱਦਾਂ ਤਾਂ ਜਾਣ ਨੂੰ ਨਹੀਂ ਜੀ ਕਰਦਾ। ਤੂੰ ਇੱਦਾਂ ਕਰ, ਮੈਨੂੰ ਪਤਾ ਵਾ ਮੈਨੂੰ ਨਹੀਂ ਇੰਨਾ ਅਜੇ ਜਾਣ ਦੇਣਾ, ਤੂੰ ਕੱਲ੍ਹ ਨੂੰ ਜਾ ਕੇ ਨਾ, ਪਰਸੋਂ ਛੁੱਟੀ ਆ ਨਾ ਤੁਹਾਨੂੰ, ਪਰਸੋਂ ਚੱਲ ਜੀ ਅਤੇ ਹੋ ਆਵੀਂ ਚੁੱਪ ਕਰਕੇ ਆਪਣਾ ਕੰਮ ਕਰਕੇ, ਅਤੇ ਬੀਜੀ ਨੂੰ ਕਹਿ ਦੀ ਕਿ ਮੰਮੀ ਅਜੇ ਥੋੜ੍ਹਾ ਬਿਜ਼ੀ ਆ, ਬਾਅਦ 'ਚ ਆਉਣਗੇ। ਉਹ ਮੰਮੀ ਚਾਚੀ ਤਾਂ ਚੰਗੀ ਭਲੀ ਤੁਰੀ ਫਿਰ ਸੀ, ਚਾਚੀ 'ਚ ਵੀ ਬੜੀਆਂ ਚਲਾਕੀਆਂ ਵਾ, ਤੁਹਾਨੂੰ ਨਹੀਂ ਪਤਾ ਤੁਸੀਂ ਭੋਲੇ ਦੇ ਭੋਲੇ ਰਹਿ ਜਾਣਾ ਵਾ। ਪਤਾ ਤਾਂ ਮੈਨੂੰ ਸਾਰਾ ਹੀ ਆ, ਪਰ ਮੈਂ ਕੀ ਕਰਾਂ, ਕਿਉਂਕਿ ਸਾਰੇ ਉਹਦੀ ਵੱਲ ਵਾ, ਮੇਰੀ ਗੱਲ ਕੋਈ ਕਰਦਾ ਵੀ ਨਹੀਂ ਨਾ। ਉਹ ਠੀਕ ਆ ਮੰਮੀ, ਮੇਰੀ ਗੱਲ ਤੁਸੀਂ ਮੰਨਣੀ ਆ, ਜਦੋਂ ਕਿਤੇ ਜਾਣ ਦੀ ਗੱਲ ਕਰੋ ਤਾਂ ਬਸ ਇੱਦਾਂ ਹੀ ਹੁੰਦਾ ਵਾ, ਸਾਨੂੰ ਹੀ ਸਾਰੀਆਂ ਪਾਬੰਦੀਆਂ, ਚਾਚੀ ਨੇ ਤਾਂ ਕੋਈ ਪੁੱਛਦਾ ਹੀ ਨਹੀਂ ਆ। ਚੱਲ ਕੋਈ ਗੱਲ ਨਹੀਂ, ਤੈਨੂੰ ਕਿਹਾ ਨਾ ਪਰਸੋਂ ਨੂੰ ਹੋਵੇਂ। ਮੈਂ ਵੇਖ ਕੇ ਆਉਂਦੀ ਗੱਲ ਕੀ ਹੋਈ ਆ। ਦਵਿੰਦਰ ਸੁੱਤੀ ਆ? ਕਿੱਥੇ, ਸਿਰ ਬੜਾ ਦਰਦ ਕਰਨ ਡਿਆ ਸੀ, ਬੀਜੀ ਕਹਿਣ ਡੇ ਸੀ ਠੀਕ ਨਹੀਂ, ਮੈਂ ਕਿਹਾ ਮੈਨੂੰ ਤੇ ਦੱਸਿਆ ਨਹੀਂ ਆ। ਨੀਂਦ ਕਿੱਥੇ ਆਉਣ ਡਈ ਆ, ਤੜਫਣੀ ਡਈ ਸੀ ਦੋਦੀ, ਸਿਰ ਤੇ ਆਂਦਾ ਪਾਟ ਹੀ ਜਾਣਾ, ਮੈਨੂੰ ਤੇ ਲੱਗਦਾ ਅੰਦਰ ਬੁਖਾਰ ਆ। ਤੇ ਫਿਰ ਦਵਾਈ ਲਿਆਉਣੀ ਜੋ ਮਨ ਨਾਲ ਲੈ ਜਾਂਦੀ? ਪਤਾ ਨਹੀਂ ਕਿੱਥੇ ਹੀ, ਉਹ ਵੀ ਆਇਆ ਹੀ ਨਹੀਂ ਉਦੋਂ ਦਾ। ਚੱਲ ਮੈਂ ਚਾਹ ਰੱਖ ਕੇ ਆਈ ਆ, ਤੂੰ ਪਹਿਲਾਂ ਦੱਸਦੀ ਮੈਂ ਚਾਹ ਬਣਾ ਕੇ ਦਿੰਦੀ। ਮੈਂ ਤਾਂ ਕਹਿਣ ਡਈ, ਮੈਂ ਕਿਹਾ ਚੱਲ ਕਾਹਨੂੰ ਕਹਿਣਾ ਵਾ, ਕੰਮ ਧੰਦਾ ਕਰਨ ਡਈ, ਕਹਿਣਾ ਮੈਨੂੰ ਸਤਾਈ ਜਾਂਦੀ ਆ, ਚੱਲ ਬਣਾ ਲਾ ਫਿਰ ਵਧੀਆ ਜੀ ਘੁੱਟ, ਮੈਂ ਵੀ ਪੀ ਲੂੰਗੀ। ਨੀਂਦ ਤੇ ਆਉਣ ਨਹੀਂ ਡਈ, ਤੇਰਾ ਇਰਾਦਾ ਸੁੱਤੀ ਸੁੱਤੀ ਕਿੱਥੇ ਆ, ਕਿਹੋ ਜਿਹੀ ਮਾਰੀ ਉਹ ਵੀ, ਚੱਲ ਦਰਦ ਹਟ ਜੇ। ਚੱਲ ਚਾਹ ਰੱਖੀ ਦੇ। ਚੰਗੀ ਭਲੀ ਘਰਾੜੇ ਮਾਰਨ ਦੇ ਸੁੱਤੀ ਸੀ, ਮੈਨੂੰ ਵੇਖ ਕੇ ਤੜਫ ਨਹੀਂ ਡੈ ਪਈ ਠਾਲਿਆ, ਤੇ ਅਸੀਂ ਮੇਰਾ ਸਿਰ ਪੀੜ ਹੋਣ ਡਿਆ, ਸਾਰਾ ਪਤਾ ਮੈਨੂੰ ਇਹਦੀਆਂ ਚਲਾਕੀਆਂ ਦਾ, ਜਦੋਂ ਦੁਪਹਿਰ ਦੀ ਰੋਟੀ ਦਾ ਟਾਈਮ ਹੁੰਦਾ ਨਾ, ਉਦੋਂ ਇਹਦਾ ਸਿਰ ਪੀੜ ਕਰਨ ਡਿਆ ਪੈਣਾ। ਦਵਿੰਦਰ ਚਾਹ ਪੀ ਲਓ। ਆਏ ਆਏ ਆਏ, ਮਾਸਾ ਆਰਾਮ ਨਹੀਂ ਸੱਚੀ, ਸਿਰ ਤੇ ਫਟੀ ਜਾਣ ਡਿਆ, ਜੋ ਬਣਾਉਂਦਾ ਤੇ ਦਵਾਈ ਲੈ ਕੇ ਆਵਾਂ। ਚਾਹ ਪੀ ਲਾ ਫਿਰ ਜਾ ਕੇ ਚੈੱਕ ਕਰਾ ਕੇ ਦਵਾਈ ਲੈ। ਮਗਾ ਮੁਗਾ ਪਾਈਆਂ ਵਾ? ਪਾਈਆਂ ਮਗਾ। ਹਾਏ ਚਾਹ ਤੇ ਦੇ ਗਈ ਆ, ਪਤਾ ਨਹੀਂ ਦੁਪਹਿਰ ਦੀ ਰੋਟੀ ਵੱਲ ਹੋਈ ਆ ਕਿ ਨਹੀਂ, ਵੇਖਾਂ ਜਾ ਕੇ, ਮੈਨੂੰ ਤਾਂ ਭੁੱਖ ਵੀ ਲੱਗ ਜਾਂਦੀ ਆ। ਆ ਗਿਆ ਵਾ, ਆ ਗਿਆ ਮਾਤਾ, ਮੀਂਹ ਬੜਾ, ਮੇਰੇ ਕੱਪੜੇ ਸਾਰੇ ਭਿੱਜ ਗਏ। ਚੱਲ ਬਦਲ ਜਾ ਕੇ ਕੱਪੜੇ। ਤੈਨੂੰ ਕੀ ਆ, ਸਿਰ ਬੰਨ ਕੇ ਬੈਠੀ ਆ? ਮੇਰੇ ਨਾ ਸਿਰ ਹੀ ਬੜੀ ਦਰਦ ਹੋਣ ਡਿਆ ਵਾ। ਮੇਰੀ ਗੱਲ ਸੁਣ ਦਵਿੰਦਰ, ਵੇਖ ਆਪਣੇ ਘਰ ਗੋਲੀਆਂ ਪਈਆਂ ਸਿਰ ਪਿੱਟ ਦੀਆਂ, ਜੇ ਦਰਦ ਹੁੰਦਾ ਸਿਰ ਪਿੱਟ ਦੀ ਗੋਲੀ ਖਾ ਲਾ, ਹੈ ਕੰਮ ਦੀ ਬਚਣ ਦੀ ਵਾਰੀ, ਤੇ ਤੂੰ ਆ ਕੰਬਲ ਲੈ ਕੇ ਬੈਠੀ ਆ, ਹੋਰ ਲੋਕਾਂ ਦੇ ਸਿਰ ਪਿੜ ਹੁੰਦੀ ਆ, ਏਦਾਂ ਥੋੜ੍ਹੀ ਬਹਿ ਜਾਂਦੇ ਕੰਬਲ ਲੈ ਕੇ, ਅਸੀਂ ਬਾਹਰ ਮੀਂਹ 'ਚ ਕੰਮ ਕਰਦੇ ਹਾਂ, ਤੁਰੇ ਫਿਰਦੇ ਹਾਂ। ਉਹ ਸਿਰ ਦਰਦ ਹੋਣ ਡਿਆ, ਮੈਂ ਤਾਂ ਹੀ ਬੈਠੀ ਆ, ਤੁਹਾਡੇ ਕੋਲ ਤਾਂ ਜਰੀ ਨਹੀਂ ਜਾਂਦੀ ਲੰਮੇ ਪਈ ਕਿਤੇ। ਹਾਂ ਜਿਹੜੇ ਪਖੰਡ ਆ ਨਾ, ਕਿਸੇ ਹੋਰ ਨੂੰ ਕਰਕੇ ਦੱਸੀ, ਮੈਂ ਤੇਰੀ ਰਗ ਰਗ ਤੋਂ ਵਾਕਫ ਹਾਂ, ਸਵੇਰ ਦੀ ਮੈਨੂੰ ਇੱਕ ਵਾਰ ਚਾਹ ਨਹੀਂ ਪੀ ਸੀ, ਆਪ ਤੋਂ ਕੰਬਲ ਲੈ ਕੇ ਚਾਹ ਪੀਣ ਡਈ ਹਾਂ। ਸਾਰਾ ਟੱਬਰ ਮੇਰੇ ਵਾਲ ਦੀ ਗੱਲ ਕਰੂਗਾ, ਪਰ ਇਹ ਬੰਦਾ ਨਹੀਂ ਮੇਰਾ ਬਣਦਾ, ਪਤਾ ਨਹੀਂ ਕੀ ਇਹਦੇ ਨਾਲ ਮੇਰੀ ਦੁਸ਼ਮਣੀ। ਕਿੰਨੇ ਮਜ਼ੇ ਨਾਲ ਬਹਿ ਕੇ ਕੰਬਲ 'ਚ ਚਾਹ ਪੀਣ ਡਈ ਹਾਂ, ਕਿਤੇ ਇਹ ਬੰਦੇ ਕੋਲ ਜਰੀ ਨਹੀਂ ਗਈ, ਉੱਠਣਾ ਹੀ ਪੈਣਾ। ਹਾਂ ਹੋਈਆਂ ਠੀਕ ਹੁਣ? ਹਾਂ ਫਰਕ ਹੀ ਆ ਥੋੜ੍ਹਾ ਜਿਹਾ ਹੁਣ, ਜੇ ਫਰਕ ਆ ਤਾਂ ਫਿਰ ਮੈਂ ਵੱਡੀ ਨੂੰ ਘਲਾ ਨਾ ਦੇਵਾਂ। ਵੇ ਹਾਂ ਇੰਨਾ ਮੈਂ ਨਾਟਕ ਕੀਤਾ ਬਿਮਾਰ ਹੋਣ ਦਾ,
ਇਹ ਵੀ ਗਿਰਗਟ ਵਾਂਗੂ ਰੰਗ ਬਦਲ ਜਾਂਦੀ ਆ, ਇਹਦਾ ਵੀ ਨਹੀਂ ਪਤਾ ਲੱਗਦਾ। ਹੁਣ ਛੇਤੀ ਨਾਲ ਮੈਂ ਇਹਨੂੰ ਪੇਕੇ ਘਲਾ ਦਾਂ। ਬੀ ਜੀ ਆਹ ਕਿਹੜਾ ਹੁਣ ਜਾਣ ਦਾ ਟਾਈਮ ਆ, ਅਜੇ ਥੋੜੇ ਦਿਨ ਤਾਂ ਹੋਏ ਉੱਥੋਂ ਆਈ ਨੂੰ। ਹਾਂ ਗੱਲ ਤਾਂ ਠੀਕ ਵਾ, ਇਹ ਦੂਜੇ ਦਿਨ ਆਖਦੀ ਮੈਂ ਜਾਣਾ ਜਾਣਾ ਵਾ। ਦੀਦੀ ਕੀ ਬਣਾਉਣ ਡੇ ਜੇ? ਆਪਣੇ ਲਈ ਦਾਲ ਹੈਗੀ ਆ, ਤੇ ਬੀ ਜੀ ਨੇ ਤੈਨੂੰ ਪਤਾ ਦਾਲ ਖਾਣੀ ਨੀ, ਉਹਨਾਂ ਨੂੰ ਮੈਂ ਗੋਭੀ ਦੀ ਸਬਜ਼ੀ ਗਰਮ ਕਰਤੀ ਆ। ਅੱਛਾ, ਤੂੰ ਆ ਮਾੜਾ ਜਿਹਾ ਖਿਆਲ ਰੱਖੀ, ਮੈਂ ਪੁੱਛ ਮੈਂ ਲਿਆਵਾਂ ਰੋਟੀ। ਠੀਕ ਆ, ਇਹ ਪੇਕੇ ਜਾਣ ਦਾ ਕਰਕੇ ਬੀਜੀ ਨੂੰ ਖੁਸ਼ ਕਰਨ ਦੀਆਂ ਸਕੀਮਾਂ ਬਣ ਰਹੀਆਂ ਵਾ। ਵੀ ਰੋਟੀ ਲਿਆਦਾ ਤੁਹਾਨੂੰ? ਲੈਓ। ਹਾਂਜੀ ਹੋ ਗਈ। ਚੱਲ ਠੀਕ ਆ, ਕਹਿੰਦੇ ਲਿਆ ਦੇਣ ਮੈਂ ਫੜਾ ਦਿੰਦੀ ਹਾਂ, ਤੇ ਤੁਸੀਂ ਵੀ ਰੋਟੀ ਖਾ ਹੀ ਲਓ, ਮੈਂ ਲਿਆ ਦਿੰਦੀ ਹਾਂ।